असी एक रीसेंट एग्जाम्पल कोट किया है कि सुप्रीम कोर्ट ने यूपी ऑर्डर किया यूपी प्रिजन के डी आई जी नो कि जिन्हों की 16 साल की कस्टडी हो गई आना जरा घर भेज दे छड़ दे ये भी लिखिया नाल कि जेदी 16 साल की कस्टडी हो गई है पूरी उन्होंने कोई चिट्ठी देने की लड़ नहीं आई जी नू, जेल में जेल के सुपरिटेंडेंट को जेल सुपरिटेंडेंट की ड्यूटी पाती वो चैक करे किन्ने साल हो गए तो उन्होंने रिलीज़ कर दे इस करके ताड़ी हुण ड्यूटी ये बनती है कि तुसी इन्हों रिलीज़ करो असी ये बेनती की है कि तुसी आ काम करने शुरू करो फिर साड़ियां जिहड़ियां कमेटियां डिसाइड करनगियां कि असी की करना ताड़े कोई असी जे तुसी कोई वायदे करदे आ वादियां ते नहीं असी ताड़े ते यकीन करना। प्रशासन ये भी कहता नज़र आ रहा है कि तुसी रुकावट बने हुए हो राह रोकया होया ड्यूटी का इनू चक के पिछे कर लो जां साइड ते कर लो जां जिहड़ियां तुहाडियां मंगां मान लिया तुहाडे तों लिखती दे विच मंगी जा रही तुहाडे तों डिटेल ही मंगी जा रही है जिवें तुसी दस रहे पहलां सबमिट कर चुके हो तो हुण फिर यही एक गल की जा रही है कि लगता फिर इन्ना सौखा हो जाएगा ड्यूटी अगे गल करेगी कि हिंडरेंस तुसी क्रिएट की आ असी तो बड़े शांतमई आए हाँ तुम बैरीकेडिंग पहले ही की जे ना बैरीकेडिंग की होंगी तो असी अपनी डेस्टिनेशन पर पहुँच जाना सी सीएम दे करा कर देना सी ना तुहानू वक्त पैंदा ना सानू पैंदा इन्हां दे करन ना जान कहन दे नाल असी मोर्चा नहीं चक्किया जाना मोर्चा जिहड़ा चारे डिमांड्स पूरियां होणगियां फिर चक्किया जाएगा। पंजाबी लोग चैनल दे नाल तुसी जुड़े हो मैं हाँ तुहाडे नाल जगसीत सिंह। मोर्चा लगातार चंडीगढ़ दे बॉर्डर ते चलदा नज़र आ रहा तो सिख कौम इंसाफ की गुहार लगा रही है तो जिहड़ा जथा मिल के आया चंडीगढ़ प्रशासन उस मंगा रखी ने चंडीगढ़ कहता है कि तुम साढ़े राह रुकावट बने हुए हो तुम ये धरना चुक लो तो प्रशासन के नाल जो गलबात कर रहे हैं बापू गुरचरण सिंह करके आए हैं तो साढ़े नाल वकील दिलशेर जी ने उन्होंने गलबात करते हैं कि असल की कुछ गलबात हुई है कि दिलासा दिता गया कि लगता जिहड़े सिंघां दे उत्ते क्योंकि पांच सिंघां नूं जिहड़ा ड्यूटी दे अंडर जिहड़ा कैद किया होया तो दो सिंघ होर ने तो पुछदे किहड़े किहड़े सिंघ ने तो की गलबात हुई है तुसीं हुण मुलाकात करके हो चंडीगढ़ प्रशासन के नाल तो की कुछ मुलाकात हुई है की गलबात की गई उन्हां वल्लों। भाई साहब ये असी नहीं उन्होंने मुलाकात करने की कोई प्रपोजल दी सी जी इतों के पुलिस एडमिनिस्ट्रेशन ने खुद साढ़े तक पहुँच की वो आप इतने आए सी तो उन्होंने रिक्वेस्ट की सी कि जड़ियाँ चंडीगढ़ प्रशासन के नाल कोई डिमांड्स है ने वो आप बैठ के जड़ियाँ को समझना चाहते हैं तो उन्होंने हल करना चाहते हैं जी असी ये गलू यकीनी बनाया कि असी कोर कमेटी ने सलाह की सारे सुहिरद सज्जना ने भी सानू अपनिया दसनिया चाहिए कि मुश्किल है जी एक डी आई जी जेल ने जिन्हों को आई जी प्रिजन का भी चार्ज हैगा वो सन एस एस पी ने जेडे इस वेले एक्टिंग एस एस पी ने मैडम मनीषा चौधरी ने कुछ होर मुलाजम भी सन उन्होंने सब तो वीडी जी इस वेले प्रॉब्लम आ कि जेडे बेअंत सिंह एसीनेशन के केस के उम्र कैद दियां सजावां कट रहे ने वो सत्ते दे सत्यां दे चंडीगढ़ प्रशासन का केस हैगा उन्हां विचों पंज इत्थे ने भाई जगतार सिंह हवारा साहब तिहाड़ जेल च ने ते भाई राजोवाला साहब पटियाला जेल च ने बाकी पंज चंडीगढ़ की जेल च ने असी उन्हां नूं ये कहा कि इन्हां दी लाइफ इंप्रिजनमेंट जिहड़ी पूरी हो गई आ असी एक रीसेंट एग्जाम्पल कोट किया है कि सुप्रीम कोर्ट ने यूपी ऑर्डर किया यूपी प्रिजन के डी आई जी नूं कि जिन्हां दी 16 साल की कस्टडी हो गई आ उन्हां नूं जिहड़ा घरे भेज दिओ छड़ दिओ ये भी लिखिया नाल कि जेदी 16 साल की कस्टडी हो गई है पूरी उन्होंने कोई चिट्ठी देने की लड़ नहीं आई जी नूं जेल नूं जां जेल के सुपरिटेंडेंट नूं जेल सुपरिटेंडेंट की ड्यूटी पाती वो चैक करे किन्ने साल हो गए तो उन्होंने रिलीज़ कर दे इस करके ताड़ी हुण ड्यूटी ये बनती आ कि तुसी इन्हां नूं रिलीज़ करो उन्होंने सानू आश्वासन दिता है कि वो अपने होम मिनिस्टर जिहड़ा होम सैकटरी नाल गल करनगे इहनूं सारा जिहड़ा मामला हैगा वो देखणगे साढ़े को एक रीप्रजेंटेशन मंगी गई है कि सारे की डिटेल्स दो हालांकि असी उन्होंने एक बेनती की कि असी रीप्रजेंटेशन सानू सैकड़े बार दित्तियां ने जदों 11 जनवरी नूं बहुत वड्डा कट्ठ फतेहगढ़ साहब तो लैके चंडीगढ़ आए सी उदों भी गवर्नर नूं पूरी फाइल बना के दित्ती सी मैं आप फाइल सबमिट की सी उहदे विच कस्टडी सर्टिफिकेट सी सारयां दे सो हुण देखो उन्होंने साढ़े को रीप्रजेंटेशन मंगी है असी रीप्रजेंटेशन उन्होंने दे देंगे तो दूसरी जी गल करते हैं धरना चुकन की वह तो गल कित बनती नहीं असी यह बेनती की है कि तुम आ काम करने शुरू करो फिर साड़ियां जिहड़ियां कमेटियां डिसाइड करनगियां कि असी की करना
ਤੁਹਾਡੇ ਕੋਈ ਅਸੀਂ ਜੇ ਤੁਸੀਂ ਕੋਈ ਵਾਅਦੇ ਕਰਦੇ ਹਾਂ ਵਾਅਦਿਆਂ 'ਤੇ ਨਹੀਂ ਅਸੀਂ ਤੁਹਾਡੇ 'ਤੇ ਯਕੀਨ ਕਰਨਾ ਸੋ ਰੀਪ੍ਰਜੈਂਟੇਸ਼ਨ ਦੇਵਾਂਗੇ ਜੀ ਉਹਨਾਂ ਨੂੰ ਅਤੇ ਦੂਜਾ ਜਿਹੜਾ ਸਭ ਤੋਂ ਉਹਨਾਂ ਨੇ ਆਪ ਹੀ ਇਹ ਗੱਲ ਛੇੜ ਲਈ ਆ ਕਿ ਜਿਹੜੇ ਚੰਡੀਗੜ੍ਹ ਦੇ ਕੇਸਿਸ ਨੇ ਜਗਤਾਰ ਸਿੰਘ ਹਵਾਰਾ ਸਾਹਿਬ ਦੇ ਉਹਨਾਂ ਨੂੰ ਜਿਹੜਾ ਐਕਸਪੀਡੀਸ਼ੀਅਸਲੀ ਉਹ ਜਿਹੜਾ ਕਰਨਗੇ ਔਰ ਇਸ ਗੱਲ ਦੀ ਉਹ ਆਪ ਇਹ ਮੰਨਦੇ ਨੇ ਕਿ ਬਹੁਤ ਲੰਬਾ ਸਮਾਂ ਉਹਨਾਂ ਨੇ ਜਿਹੜੇ ਕੇਸ ਨਹੀਂ ਚਲਾਏ ਅਤੇ ਇਹ ਵੀ ਅਸੀਂ ਸਾਡੀ ਸਾਰੇ ਵਫਦ ਨੇ ਇਹ ਕਿਹਾ ਹੈ ਕਿ ਜਿਹੜੇ ਉਹਦੇ ਇਨਵੈਸਟੀਗੇਟਿੰਗ ਆਫਿਸਰਸ ਨੇ ਜਾਂ ਵੀ ਜ਼ਿੰਮੇਵਾਰ ਬੰਦੇ ਨੇ ਜਿਨ੍ਹਾਂ ਦੀ ਡਿਊਟੀ ਸੀ ਕੇਸ ਟਾਈਮਲੀ ਖਤਮ ਕਰਨ ਦੀ ਉਹਨਾਂ ਸਾਰਿਆਂ ਦੇ ਨਾਲ ਜਿਹੜਾ ਐਕਸ਼ਨ ਲਿਆ ਜਾਵੇਗਾ ਐਕਸ਼ਨ ਹੋਏਗਾ ਤਾਂ ਇਸਦੇ ਵਿੱਚ ਪ੍ਰਸ਼ਾਸਨ ਇਹ ਵੀ ਕਹਿੰਦਾ ਨਜ਼ਰ ਆ ਰਿਹਾ ਕਿ ਤੁਸੀਂ ਰੁਕਾਵਟ ਬਣੇ ਹੋ ਰਾਹ ਰੋਕਿਆ ਹੋਇਆ ਡਿਊਟੀ ਦਾ ਇਹਨੂੰ ਚੱਕ ਕੇ ਪਿੱਛੇ ਕਰ ਲਓ ਜਾਂ ਸਾਈਡ 'ਤੇ ਕਰ ਲਓ ਜਾਂ ਜਿਹੜੀਆਂ ਤੁਹਾਡੀਆਂ ਮੰਗਾਂ ਮੰਨ ਲਈਆਂ ਤੁਹਾਡੇ ਤੋਂ ਲਿਖਤੀ ਦੇ ਵਿੱਚ ਮੰਗੀ ਜਾ ਰਹੇ ਤੁਹਾਡੇ ਤੋਂ ਡਿਟੇਲ ਹੀ ਮੰਗੀ ਜਾ ਰਹੀ ਹੈ ਜਿਵੇਂ ਤੁਸੀਂ ਦੱਸ ਰਹੇ ਪਹਿਲਾਂ ਸਬਮਿਟ ਕਰ ਚੁੱਕੇ ਹਾਂ ਤਾਂ ਹੁਣ ਫਿਰ ਇਹੀ ਇੱਕ ਗੱਲ ਕੀਤੀ ਜਾ ਰਹੀ ਹੈ ਕੀ ਲੱਗਦਾ ਫਿਰ ਇੰਨਾ ਸੌਖਾ ਹੋ ਜਾਏਗਾ ਯੂਟੀ ਅੱਗੇ ਗੱਲ ਕਰੇਗੀ ਬੰਦੀ ਸਿੰਘ ਜਿਹੜੇ 7 ਨੇ 5 ਚੰਡੀਗੜ੍ਹ ਦੇ ਵਿੱਚ ਅੰਡਰ ਨੇ 2 ਅਲੱਗ ਤਾਂ ਛੱਡਿਆ ਜਾਏਗਾ ਫਿਰ ਭਾਈ ਸਾਹਿਬ ਸਾਡਾ ਤਾਂ ਇਕੱਲਾ ਯੂਟੀ ਨਾਲ ਤਾਂ ਮਾਮਲਾ ਹੈ ਹੀ ਨਹੀਂ ਯੂਟੀ ਦਾ ਤਾਂ ਇੱਕ ਵਨ ਆਫ ਦੀ ਜਿਹੜੇ ਤੁਹਾਨੂੰ ਇਸ਼ੂਜ਼ ਨੇ ਉਹ ਦੱਸਦੇ ਨੇ ਮਾਮਲਾ ਤਾਂ ਸਾਡਾ ਹੁਣ ਪੰਜਾਬ ਸਰਕਾਰ ਦੇ ਨਾਲ ਵੀ ਆ ਅਤੇ ਸੈਂਟਰ ਗਵਰਨਮੈਂਟ ਦੇ ਨਾਲ ਵੀ ਆ ਇਹਨਾਂ ਕੋਲ ਯੂਟੀ ਪਰ ਇਹ ਤਾਂ ਯੂਟੀ ਦਾ ਇੱਕ ਛੋਟਾ ਜਿਹੜਾ ਪੁਲਿਸ ਪ੍ਰਸ਼ਾਸਨ ਹੀ ਆਇਆ ਸਾਡੇ ਕੋਲ ਉਹ ਵੀ ਜਿਹੜਾ ਇਹਨਾਂ ਦੀ ਆਪ ਇਹ ਮਹਿਸੂਸ ਕਰਦੇ ਨੇ ਕਿ ਬੜੀ ਵੱਡੀ ਹਿੰਡਰੈਂਸ ਅਸੀਂ ਜਿਹੜੀ ਆ ਲਾਲਸ ਕ੍ਰੀਏਟ ਕੀਤੀ ਆ ਇਹਨਾਂ ਦੇ ਕਰਨ ਨਾਲ ਜਾਂ ਕਹਿਣ ਦੇ ਨਾਲ ਅਸੀਂ ਮੋਰਚਾ ਨਹੀਂ ਇਹ ਚੱਕਿਆ ਜਾਣਾ ਮੋਰਚਾ ਜਿਹੜਾ ਚਾਰੇ ਡਿਮਾਂਡਸ ਪੂਰੀਆਂ ਹੋਣਗੀਆਂ ਫਿਰ ਚੱਕਿਆ ਜਾਏਗਾ ਔਰ ਦੂਜੀ ਗੱਲ ਅਸੀਂ ਇੱਕ ਹੋਰ ਇਹਨਾਂ ਨੂੰ ਬੇਨਤੀ ਕੀਤੀ ਕਿ ਹਿੰਡਰੈਂਸ ਤੁਸੀਂ ਕ੍ਰੀਏਟ ਕੀਤੀ ਆ ਅਸੀਂ ਤਾਂ ਬੜੇ ਸ਼ਾਂਤਮਈ ਆਏ ਹਾਂ ਤੁਸੀਂ ਬੈਰੀਕੇਡਿੰਗ ਪਹਿਲਾਂ ਹੀ ਕੀਤੀ ਸੀ ਜੇ ਨਾ ਬੈਰੀਕੇਡਿੰਗ ਕੀਤੀ ਹੁੰਦੀ ਤਾਂ ਅਸੀਂ ਆਪਣੀ ਡੈਸਟੀਨੇਸ਼ਨ 'ਤੇ ਪਹੁੰਚ ਜਾਣਾ ਸੀ ਸੀਐਮ ਦੇ ਘਰਾ ਕਰ ਦੇਣਾ ਸੀ ਨਾ ਤੁਹਾਨੂੰ ਵਕਤ ਪੈਂਦਾ ਨਾ ਸਾਨੂੰ ਪੈਂਦਾ ਅਤੇ ਇਸ ਗੱਲ ਨੂੰ ਉਹਨਾਂ ਉਹ ਇਹੋ ਹੀ ਗੱਲ ਦੁਬਾਰਾ ਦੁਬਾਰਾ ਕਹੀ ਜਾਂਦੇ ਕਿ ਜਿਹੜੀ ਪਬਲਿਕ ਦੀ ਇਨਕਨਵੀਨੀਅੰਸ ਆ ਅਸੀਂ ਇਹਦਾ ਐਗਜ਼ਾਮਪਲ ਦਿੱਤਾ ਕਿ ਅਸੀਂ ਤਾਂ ਚੰਡੀਗੜ੍ਹ ਪਿਛਲੇ 20 ਸਾਲਾਂ ਤੋਂ ਰਹਿ ਰਹੇ ਹਾਂ ਕਿ ਚੰਡੀਗੜ੍ਹ ਦਾ ਜੇ 1 ਕਰੋੜ ਤੁਸੀਂ ਬੰਦ ਕਰ ਦਿਓ ਕੋਈ ਫਰਕ ਨਹੀਂ ਪੈਂਦਾ ਜਿਹੜਾ ਇਹਦੇ 'ਚ ਕਾਫੀ ਅਲਟਰਨੇਟਿਵਸ ਹੈਗੇ ਨੇ ਜੇ ਤੁਸੀਂ ਇੱਧਰੋਂ ਬੈਕ ਜਿਹੜਾ ਇਹਦਾ ਰਾਊਂਡ ਅਬਾਊਟ ਲੈ ਲਓ ਤਾਂ ਦੂਜੇ ਬੰਨੇ ਉਹ ਵੀ ਆ ਸਕਦੇ ਆ ਚੰਡੀਗੜ੍ਹ ਨੂੰ ਕੋਈ ਪ੍ਰੋਬਲਮ ਨਹੀਂ ਪਬਲਿਕ ਨੂੰ ਪਬਲਿਕ ਓਪੀਨੀਅਨ ਸਾਡੇ ਨਾਲ ਆ ਆਮ ਪਬਲਿਕ ਦੇ ਇੱਥੇ ਆ ਕੇ ਸਾਨੂੰ ਜਿਹੜੀ ਆ ਸਾਡੇ ਨਾਲ ਬੈਠ ਰਹੀ ਆ ਔਰ ਉਹ ਇਹ ਕਹਿ ਰਹੀ ਆ ਕਿ ਸਰਕਾਰ ਦੀ ਬੇਇਨਸਾਫੀਆਂ ਖਿਲਾਫ ਅਸੀਂ ਨਾਲ ਹੈਗੇ ਆ ਇਸ ਕਰਕੇ ਇਹਨਾਂ ਦੀ ਜਿਹੜੀ ਇਹ ਸਟੋਰੀ ਹੈਗੀ ਕਿ ਇੱਥੇ ਬੜੀ ਵੱਡੀ ਟ੍ਰੈਫਿਕ ਪ੍ਰੋਬਲਮ ਆ ਉਹ ਬੇਫਜ਼ੂਲ ਕਰ ਲੈ ਹੁਣ ਜਿਹੜੇ 7 ਸਿੰਘ ਨੇ ਕੀ ਲੱਗਦਾ ਉਹਨਾਂ ਦੀ ਰਿਹਾਈ ਜਲਦੀ ਹੋ ਸਕਦੀ ਆ ਪ੍ਰਸ਼ਾਸਨ ਕਾਰਵਾਈ ਤੇਜ਼ ਕਰ ਸਕਦਾ ਪਹਿਲਾਂ ਵੀ ਜਨਵਰੀ ਸੀ ਹੁਣ ਵੀ ਜਨਵਰੀ ਚੱਲ ਰਿਹਾ ਤਾਂ ਪਹਿਲਾਂ ਵੀ ਜਿਹੜਾ ਲਗਾਤਾਰ ਮਾਰਚ ਕੀਤਾ ਗਿਆ ਸੀ ਹੁਣ ਕੌਮੀ ਮੁੱਦੇ ਸਾਰੇ ਨੇ ਵਿੱਚ ਜਿਹੜੇ ਲਏ ਗਏ ਨੇ ਤਾਂ ਫਿਰ ਕੀ ਲੱਗਦਾ ਇਸ ਦੇ ਨਾਲ ਹੁਣ ਤੁਸੀਂ ਮੁਲਾਕਾਤ ਕਰਕੇ ਸੰਗਤ ਸੰਤੁਸ਼ਟ ਹੋ ਜਾਏਗੀ ਉਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਘੇਰਨ ਦੀ ਗੱਲ ਆਏਗੀ ਫਿਰ ਉਸ ਤੋਂ ਬਾਅਦ ਫਿਰ ਮੋਹਾਲੀ ਵੱਲ ਫਿਰ ਕੂਚ ਕੀਤੀ ਜਾਏਗੀ ਵਾਪਸ ਫਿਰ ਦੇਖੋ ਇਹ ਗੱਲ ਹੈਗੀ ਹੈ ਸਾਡਾ ਹੁਣ ਮੋਰਚਾ ਇੱਕਦਮ ਇੱਥੇ ਲੱਗ ਗਿਆ ਇਹ ਹੁਣ ਜਿਹੜਾ ਮੋਰਚਾ ਵਾਰ ਵਾਰ 'ਤੇ ਇਹਦੀਆਂ ਪਲੇਸਾਂ ਬਦਲੀਆਂ ਨਹੀਂ ਜਾਂਦੀਆਂ ਇਹ ਮੋਰਚਾ ਇੱਥੇ ਰਹੇਗਾ ਦੂਸਰੀ ਗੱਲ ਜਿਹੜਾ ਪ੍ਰੈਸ਼ਰ ਇੱਥੋਂ ਪੈ ਰਿਹਾ ਉਹ ਸਾਰਾ ਜਿਹੜਾ ਦੁਨੀਆ ਦੇ ਵਿੱਚ ਜਿਹੜੀ ਇਹਨਾਂ ਦੀ ਪੰਜਾਬ ਸਰਕਾਰ ਦੀ ਵੀ ਸੈਂਟਰ ਸਰਕਾਰ ਦੀ ਵੀ ਜਿਹੜੀ ਬਹੁਤ ਵੱਡੀ ਨਿਖੇਧੀ ਹੋ ਰਹੀ ਆ ਇਹ ਤੁਹਾਡਾ ਮੀਡੀਆ ਦੇ ਰਾਹੀਂ ਬੜਾ ਵੱਡਾ ਪ੍ਰਚਾਰ ਹੋ ਰਿਹਾ ਇਹ ਸਾਨੂੰ ਮੋਰਚਾ ਕਿਤੇ ਇੱਧਰੋਂ ਚੁੱਕੇ ਉੱਧਰ ਜਾਣ ਦੀ ਜਾਂ ਇੱਧਰੋਂ ਚੁੱਕੇ ਉੱਧਰ ਜਾਣ ਦੀ ਕੋਈ ਅਸੀਂ ਨਹੀਂ ਲੋੜ ਨਹੀਂ ਸੰਗਤ ਨੂੰ ਸੰਗਤ ਆਸ ਲਾਈ ਬੈਠੀ ਹੈ ਕਿ ਕੋਈ ਗੱਲ ਨਵੀਂ ਨਿਕਲੇਗੀ ਕੋਈ ਖੁਸ਼ੀ ਦੀ ਖਬਰ ਆਏਗੀ ਤਾਂ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਸੰਗਤ ਤੁਹਾਨੂੰ ਸੁਣ ਰਹੀ ਹੋਏਗੀ ਉਮੀਦ ਵੀ ਰਹੇ ਕਿਉਂਕਿ ਮੋਰਚੇ ਦੇ ਵਿੱਚ ਜਿਹੜੇ ਨਹੀਂ ਪਹੁੰਚੇ ਉਹ ਘਰੇ ਬੈਠ ਕੇ ਵੀ ਦੇਖ ਰਹੇ ਨੇ ਸਹਿਯੋਗ ਪਾ ਰਹੇ ਨੇ ਤਾਂ ਉਹਨਾਂ ਨੂੰ ਕੀ ਮੈਸੇਜ ਦਿਓਗੇ ਕਿ ਲੱਗਦਾ ਚੰਡੀਗੜ੍ਹ ਪ੍ਰਸ਼ਾਸਨ ਦੇ ਲਈ ਜਿਹੜੀ ਗੱਲ ਕੋਈ ਖੁਸ਼ੀ ਵਾਲੀ ਨਿਕਲੇਗੀ ਦੇਖੋ ਇੰਨੀ ਜਲਦੀ ਆਪਾਂ ਨੂੰ ਜਿਹੜੇ ਉਤਾਵਲੇ ਨਹੀਂ ਹੋਣਾ ਚਾਹੀਦਾ ਜਾਂ ਇੰਨੇ ਖੁਸ਼ ਨਹੀਂ ਹੋਣਾ ਚਾਹੀਦਾ ਸਾਨੂੰ ਸੰਗਤ ਨੂੰ ਇਹ ਬੇਨਤੀ ਹੈ ਕਿ ਅਸੀਂ ਜਿਹੜਾ ਨਾ ਸਿਰੜੀ ਹੋ ਕੇ ਆਪਣਾ ਇਹ ਸੰਘਰਸ਼ ਲੜੀਏ ਆਪਣਾ ਧਰਮ ਕਰਮ ਸਮਝੀਏ ਕਿ ਬੰਦੀ ਸਿੰਘਾਂ ਦੀ ਅਤੇ ਹੋਰ ਗੁਰੂ ਗ੍ਰੰਥ ਸਾਹਿਬ ਦੀ ਸਤਿਕਾਰ ਵਾਸਤੇ ਸਾਨੂੰ ਬਹੁਤ ਵੱਡੀ ਜਦੋ ਜਹਿਦ ਕਰਨੀ ਪਏਗੀ ਇਹ ਨਿਕਾਲੀ ਆਪਾਂ ਜਿਹੜਾ ਫੈਸਲੇ ਨਹੀਂ ਲੈਣੇ ਅਸੀਂ ਤਾਂ ਇੱਕ ਧਈਆ ਕਰਕੇ ਜਿਹੜਾ ਅਸੀਂ ਬੈਠੇ ਹਾਂ ਜਥੇਦਾਰ ਸਾਹਿਬ ਦੇ ਹੁਕਮਾਂ 'ਤੇ ਕਿ ਜਿੰਨਾ ਤੱਕ ਬੰਦੀ ਸਿੰਘ ਬਾਹਰ ਨਹੀਂ ਆ ਜਾਣਗੇ ਬਾਹਰ ਤੋਂ ਬਾਅਦ ਆਪਣੇ ਘਰਾਂ 'ਚ ਨਹੀਂ ਆ ਜਾਣੇ ਦੂਸਰਾ ਜਿਹੜਾ ਡੈਟਰੈਂਟ ਜਿਹੜੀ ਪਨਿਸ਼ਮੈਂਟ ਦੀ ਗੱਲ ਕਰਦੇ ਹਾਂ ਸੈਕਰੇਜ ਦੀ ਗੁਰੂ ਗ੍ਰੰਥ ਸਾਹਿਬ ਦੀ ਜਾਂ ਹੋਰ ਧਰਮ ਦੀਆਂ ਬੇਦਬੀਆਂ ਆਉਂਦੀਆਂ ਜਿਨ੍ਹਾਂ ਤੱਕ ਉਹਦੀ ਘੱਟੋ ਘੱਟ ਉਮਰ ਕੈਦ ਸਜ਼ਾ ਨਹੀਂ ਹੋ ਜਾਂਦੀ ਉਹਨਾਂ ਤੱਕ ਅਸੀਂ ਨਹੀਂ ਉੱਠਦੇ ਤੀਸਰਾ ਜਿਨ੍ਹਾਂ ਤੱਕ 328 ਸਰੂਪਾਂ ਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ ਚੌਥਾ ਜਿਨ੍ਹਾਂ ਤੱਕ ਬਹਿਬਲ ਕਲੰਕ ਕਾਂਡ ਦੇ ਅਸਲ ਦੋਸ਼ੀ ਨੇ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਨੋਮੀਨੇਟ ਕਰਕੇ ਉਹਨਾਂ ਦਾ ਟ੍ਰਾਇਲ ਨਹੀਂ ਸ਼ੁਰੂ ਹੁੰਦਾ ਅਸੀਂ ਨਹੀਂ ਉੱਠਦੇ ਜੀ ਜੀ ਬਹੁਤ ਸ਼ੁਕਰੀਆ ਭਾਈ ਸਾਹਿਬ ਸਾਡੇ ਨਾਲ ਸੀ ਤਾਂ ਇਹਨਾਂ ਨੇ ਸਾਫ਼ ਤੌਰ 'ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਚੰਡੀਗੜ੍ਹ ਪ੍ਰਸ਼ਾਸਨ ਨੇ ਇਹਨਾਂ ਨੂੰ ਬੁਲਾਇਆ ਸੀ।
रिहा किया जाए तो होर जो मुद्दे ने जो हल किए जा देखना होगा हम मुलाकात की कुछ गलत।